ਸਤਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਖੋ ਸੰਗਤ ਜੀ, ਇਹ ਗੁਰੂ ਸਾਹਿਬ ਦਾ ਘੋੜਾ, ਦਸਵੇਂ ਪਾਤਸ਼ਾਹ ਜੀ ਦਾ ਘੋੜਾ, ਜੋ ਸਭ ਤੋਂ ਅੱਗੇ ਹੈ, ਜਿਸ ਦੇ ਉੱਤੇ ਦਸਵੇਂ ਪਾਤਸ਼ਾਹ ਜੀ ਸਵਾਰ ਹੁੰਦੇ ਹਨ। ਇਸ ਲਈ ਇਹ ਘੋੜਾ ਖਾਲੀ ਰੱਖਿਆ ਜਾਂਦਾ ਹੈ, ਇਸ ਦੀ ਸਵਾਰੀ ਕੋਈ ਨਹੀਂ ਕਰਦਾ, ਇਸ ਤੇ ਕਾਠੀ ਪਾਈ ਜਾਂਦੀ ਹੈ ਬਕਾਇਦਾ, ਤੇ ਨਾਲ ਨਿਸ਼ਾਨ ਸਾਹਿਬ, ਨੀਲੇ ਨਿਸ਼ਾਨ ਸਾਹਿਬ ਜਾ ਰਹੇ ਹਨ ਝੂਲਦੇ, ਤੇ ਪੰਥ ਪਾਤਸ਼ਾਹ ਜਹੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜ ਦੀ ਅਗਵਾਈ ਕਰ ਰਹੇ ਹਨ ਹੋਲੇ ਮਹੱਲੇ ਦੀ, ਤੇ ਉਹਨਾਂ ਦੇ ਪਿੱਛੇ ਬਾਬਾ ਮੇਜਰ ਸਿੰਘ ਜੀ, ਤੇ ਉਹਨਾਂ ਦੇ ਨਾਲ ਬਾਬਾ ਜੋ ਨਿਹਾਲ ਸਿੰਘ ਜੀ ਹਨ, ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਸਥਾਨ ਦੇ, ਜਿਨ੍ਹਾਂ ਨੂੰ ਜਿੰਦਾ ਸ਼ਹੀਦ ਦਾ ਦਰਜਾ ਦਿੱਤਾ ਗਿਆ ਹੈ ਸਿੱਖ ਸੰਗਤਾਂ ਵੱਲੋਂ, ਉਹਨਾਂ ਦੇ ਜੋ ਉਹਨਾਂ ਨੇ ਆਪਣੇ ਜੀਵਨ ਵਿੱਚ ਜੋ ਘਾਲਣਾ ਘਾਲੀ ਹੈ ਉਹਦੇ ਸਦਕਾ, ਤੇ ਉਹਨਾਂ ਦੇ ਪਿੱਛੇ ਹੀ ਬਾਬਾ ਗੱਜਣ ਸਿੰਘ ਜੀ ਜਹੇਦਾਰ, ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਨੌਹ ਸਿੰਘ ਜੀ ਨੀਲੇ ਨਿਸ਼ਾਨਾਂ ਨਾਲ ਹੋਲੇ ਮਹੱਲੇ ਦੀ ਅਗਵਾਈ ਕਰ ਰਹੇ ਹਨ। ਬਾਬਾ ਜੋਗਾ ਸਿੰਘ ਜੀ, ਗਿਆਨੀ ਮਹਿਤਾਬ ਸਿੰਘ ਜੀ ਉਹਨਾਂ ਦੇ ਨਾਲ ਹਨ, ਤੇ ਹੋਲੇ ਮਹੱਲੇ ਵਿੱਚ ਸ਼ਿਰਕਤ ਕਰ ਰਹੇ ਹਨ, ਤੇ ਸੰਗਤਾਂ ਜੋ ਹੈ ਉਹਨਾਂ ਤੋਂ ਸੰਗਤਾਂ ਦਾ ਇਕੱਠ ਹੈ, ਉਹਨਾਂ ਦੇ ਨਾਲ ਜਾ ਰਿਹਾ ਹੈ ਬਾਬਾ ਅਵਤਾਰ ਸਿੰਘ ਜੀ ਦਲ, ਬਾਬਾ ਵਿਧੀ ਚੰਦ ਦੇ ਜਹੇਦਾਰ, ਉਹ ਵੀ ਨਾਲ। ਦੇਖੋ ਤੁਸੀਂ ਹਾਥੀਆਂ ਤੇ ਗਿਆਨੀ ਤਰਸੇਮ ਸਿੰਘ ਜੀ ਮੋਹਰਾਂ ਵਾਲੀ, ਤੇ ਹੋਰ ਕਿੰਨੇ ਹੀ ਸਿੱਖ ਸ਼ਖਸੀਅਤਾਂ ਜੋ ਕਿ ਪੰਥ ਦੀਆਂ ਮਹਾਨ ਸ਼ਖਸੀਅਤਾਂ ਹਨ, ਹੋਲੇ ਮਹੱਲੇ ਵਿੱਚ ਸ਼ਿਰਕਤ ਕਰ ਰਹੀਆਂ ਹਨ, ਅਤੇ ਸੰਗਤ ਦਾ ਜੋ ਹੈ ਉਤਸ਼ਾਹ ਹੈ, ਜੋ ਪ੍ਰੇਮ ਹੈ, ਸੰਗਤਾਂ ਖੜ ਖੜ ਕੇ ਉਹਨਾਂ ਦੇ ਦਰਸ਼ਨ ਕਰ ਰਹੀਆਂ ਹਨ, ਤੇ ਘੋੜ ਦੌੜ ਵਾਸਤੇ ਸੰਗਤਾਂ ਦੇ ਘੋੜੇ ਤੇ ਨਾਲ ਸਿੰਘ ਜਾ ਰਹੇ ਹਨ ਨੇਜੇਬਾਜ਼ੀ ਲਈ। ਨਗਾੜਿਆਂ ਦੀ ਗੂੰਜ, ਜਕਾਰਿਆਂ ਦੀ ਗੂੰਜ, ਤੇ ਹੋਲੇ ਮਹੱਲੇ ਦੇ ਇਸ ਪਾਵਨ ਪਵਿੱਤਰ ਤਿਉਹਾਰ ਤੇ, ਇਸ ਧਰਤੀ ਤੇ ਜੋ ਜਾਹੋ ਜਲਾਲ ਖਾਲਸੇ ਦਾ ਦੇਖਣ ਨੂੰ ਮਿਲ ਰਿਹਾ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਹੁਕਮਨਾਮੇ ਭੇਜੇ ਸਨ ਕਿ ਮੇਰਾ ਖਾਲਸਾ ਤਿਆਰ ਬਰ ਤਿਆਰ ਹੋ ਕੇ ਹੋਲੇ ਮਹੱਲੇ ਵਿੱਚ ਸ਼ਿਰਕਤ ਕਰੇਗਾ, ਤੇ ਇਹ ਹੁਕਮਨਾਮੇ ਗੁਰੂ ਗੋਬਿੰਦ ਸਿੰਘ ਜੀ ਨੇ ਚਾਰੇ ਦਿਸ਼ਾਵਾਂ ਵੱਲ ਘੱਲੇ ਸਨ ਕਿ ਹਰ ਇੱਕ ਜਗ੍ਹਾ ਤੋਂ ਮੇਰਾ ਸਿੱਖ ਆਏਗਾ ਅਨੰਦਪੁਰ ਸਾਹਿਬ ਦੀ ਇਸ ਪਾਵਨ ਪਵਿੱਤਰ ਧਰਤੀ ਤੇ, ਸਿਮਰਨ ਜਸ ਕਰਨਾ ਵਾਹਿਗੁਰੂ ਦਾ, ਤੇ ਲੰਗਰ ਪ੍ਰਸ਼ਾਦਾ ਤਿਆਰ ਕਰਨਾ, ਸੰਗਤ ਦੀ ਸੇਵਾ ਕਰਨੀ, ਤੇ ਨੇਜੇਬਾਜ਼ੀ ਕਰਨੀ, ਗੱਤਕਾ ਖੇਡਣਾ, ਸ਼ਸਤਰਾਂ ਦੇ ਜੌਹਰ ਦਿਖਾਉਣੇ, ਤੇ ਤਿਆਰ ਬਰ ਤਿਆਰ ਹੋ ਕੇ ਆਉਣਾ। ਹੋਲੇ ਮਹੱਲੇ ਦੇ ਇਤਿਹਾਸ ਬਾਰੇ ਗੁਰੂ ਮਹਾਰਾਜ ਨੇ ਜਿਹੜਾ ਵੀ ਅੱਜ ਤੱਕ ਰਹਿੰਦੀ ਦੁਨੀਆ ਦੇ ਵਿੱਚ ਕਾਰਜ ਕੀਤਾ, ਉਹ ਸਾਰੀ ਸ੍ਰਿਸ਼ਟੀ ਨਾਲੋਂ ਵਿਲੱਖਣਤਾ ਹੀ ਕੀਤੀ ਹੈ ਮਹਾਰਾਜ ਨੇ। ਜਿੱਦਾਂ ਜੀ ਹੁਣ ਦੇਖੋ ਜੀ, ਕਹਿੰਦੇ ਆਪਾਂ ਆਮ ਸੁਣਦੇ ਹਾਂ ਨਾ, ਸਾਰਿਆਂ ਨੇ ਸੁਣਦੇ ਹੀ ਨੇ ਵੀ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ। ਨਿਹੰਗ ਸਿੰਘਾਂ ਦੇ ਬੋਲੇ ਹੁੰਦੇ ਨੇ, ਹੈਨਾ ਜੀ, ਉਹ ਲੋਕਾਂ ਦੀਆਂ ਬੋਲੀਆਂ ਹੁੰਦੀਆਂ ਨੇ, ਹੈਨਾ ਜੀ, ਖਾਲਸੇ ਦੇ ਚੋਲੇ ਨੇ, ਲੋਕਾਂ ਦੀਆਂ ਚੋਲੀਆਂ ਨੇ। ਜਦੋਂ ਬੱਚਾ ਜਨਮਦਾ ਉਹਦੇ ਚੋਲੀਆਂ ਪਹਿਨਾਈਆਂ ਜਾਂਦੀਆਂ। ਮਹਾਰਾਜ ਨੇ ਸਾਨੂੰ ਚੋਲੇ ਬਖਸ਼ੇ, ਬੋਲੇ ਬਖਸ਼ੇ ਮਹਾਰਾਜ ਨੇ ਨਿਹੰਗ ਸਿੰਘਾਂ ਨੂੰ। ਮਹਾਰਾਜ ਨੇ ਵੱਡਾ ਕਰਕੇ ਹੀ ਦਿੱਤਾ ਜੋ ਵੀ ਖਾਲਸੇ ਨੂੰ ਦਿੱਤਾ ਮਹਾਰਾਜ ਨੇ। ਗੁਰੂ ਸਾਹਿਬ ਨੇ ਪਹਿਲੀ ਵਾਰ 1721 ਈਸਵੀ ਦੇ ਵਿੱਚ ਇੱਥੇ ਹੋਲਗੜ੍ਹ ਸਾਹਿਬ ਵਿਖੇ ਪਹਿਲੀ ਵਾਰ ਮਹਾਰਾਜ ਨੇ ਹੋਲਾ ਖੇਡਿਆ, ਖੁਸ਼ੀਆਂ ਬਖਸ਼ੀਆਂ। ਦੇਖੋ ਜੀ, ਗੁਰੂ ਪਿਤਾ ਨੂੰ ਮਹਾਰਾਜ ਦੇਖਦੇ ਹਾਂ ਵੀ ਮਹਾਰਾਜ ਆਪਣੇ ਬੱਚਿਆਂ ਨੂੰ ਬਰਾਬਰਤਾ ਹੀ ਦਿੰਦੇ ਨੇ ਗੁਰੂ ਸਾਹਿਬ। ਵੀ ਸਾਰੇ ਲੋਕ ਹੋਲੀਆਂ ਖੇਡਦੇ ਸੀਗੇ, ਮਹਾਰਾਜ ਕਹਿੰਦੇ ਵੀ ਮੇਰਾ ਖਾਲਸਾ ਵਿਲੱਖਣ ਹੀ ਰਹੂਗਾ, ਹੈ ਨਾ ਜੀ। ਮਹਾਰਾਜ ਨੇ ਖਾਲਸੇ ਨੂੰ ਹੋਲਾ ਮਹੱਲਾ ਬਖਸ਼ਿਆ, ਮਹਾਰਾਜ ਹੋਲੇ ਮਹੱਲੇ ਖੇਡੇ। ਪਹਾੜੀਆਂ ਨੇ ਜਦੋਂ ਪਹਿਲੀ ਵਾਰ ਗੁਰੂ ਸਾਹਿਬ ਹੋਲਾ ਖੇਡੇ, ਪਹਾੜੀਆਂ ਨੇ ਬੜੇ ਜ਼ੋਰ ਲਾਏ ਮਹਾਰਾਜ ਨੂੰ ਰੋਕਣ ਦੇ ਵਿੱਚ, ਹੋਲਾ ਪਾਉਣ ਦੇ ਵੀ ਵਿਘਨ ਕੱਢਣ ਦੇ ਵਿੱਚ। ਜਦੋਂ ਹੋਲਾ ਖੇਡਣ ਲਈ ਮਹਾਰਾਜ ਨੇ ਤਿਆਰੇ ਕੀਤੇ, ਨਿਹੰਗ ਸਿੰਘਾਂ ਨੇ ਰਗੜੇ ਲਾਏ, ਨਗਾਰੇ ਨਿਸ਼ਾਨ ਪੂਰੇ ਮਹਾਰਾਜ ਨੇ ਚੜ੍ਹਦੀ ਕਲਾ ਦੇ ਵਿੱਚ ਕਾਇਮ ਕੀਤੇ। ਉਸ ਟਾਈਮ ਜਦੋਂ ਨਗਾਰੇ ਤਿਆਰ ਕੀਤੇ, ਮਹਾਰਾਜ ਨੇ ਘੋੜੇ ਤਿਆਰ ਕੀਤੇ, ਰਸਤਾਂ ਬਸਤਾਂ ਤਿਆਰ ਕੀਤੀਆਂ, ਖੇਡਣ ਲਈ ਹੋਲੇ ਮਹੱਲੇ ਚੜ੍ਹਨ ਲੱਗੇ। ਨਿਸ਼ਾਨ ਸਿੰਘ ਨੇ ਨਿਸ਼ਾਨ ਚੱਕਿਆ, ਪਹਾੜੀਏ ਆ ਗਏ ਉਧਰੋਂ, ਪਹਾੜੀਏ ਨੇ ਆ ਕੇ ਨਿਸ਼ਾਨ ਚੀਜ਼ ਤੇ ਵਾਰ ਕੀਤਾ, ਉਹਦੇ ਹੱਥ ਤੇ ਸੱਟ ਲੱਗੀ, ਨਿਸ਼ਾਨ ਚੀ ਦੇ ਹੱਥ ਤੇ ਸੱਟ ਲੱਗੀ, ਹੈਨਾ ਜੀ। ਸਿੰਘ ਆ ਕੇ ਮਹਾਰਾਜ ਨੂੰ ਕਹਿੰਦੇ ਮਹਾਰਾਜ ਵਿਘਨ ਪਾ ਦਿੱਤਾ, ਪਹਾੜੀਆਂ ਨੇ ਆ ਕੇ ਜਿਹੜੇ ਸਿੰਘ ਨਿਸ਼ਾਨ ਚ ਸਿੰਘ ਦੇ ਸੱਟ ਲੱਗੀ ਹੱਥ ਤੇ। ਮਹਾਰਾਜ ਕਹਿੰਦੇ ਕੋਈ ਨੀ, ਇਹੋ ਜਿਹੀ ਚੜ੍ਹਦੀ ਕਲਾ ਕਰ ਦੂੰਗੇ ਵੀ ਜਿਹੜਾ ਖਾਲਸਾ ਪੰਥ ਆ ਨਾ ਹੁਣ,
ਵੀ ਜਦੋਂ ਨਿਸ਼ਾਨ ਜਦੋਂ ਜਿਹੜੇ ਵੀ ਪੰਥ ਦਾ ਨਿਸ਼ਾਨ ਨੀਚੇ ਲੱਗ ਜਾਂਦਾ ਨਾ ਉਹ ਪੰਥ ਦੀ ਹਾਰ ਮੰਨੀ ਜਾਂਦੀ ਹੈ ਉਸ ਟਾਈਮ। ਮਹਾਰਾਜ ਕਹਿੰਦੇ ਇਹਨੇ ਹਾਰਨਾ ਹੀ ਨਹੀਂ ਕਦੇ, ਜਿੱਤਦਾ ਹੀ ਜਾਊ ਮੇਰਾ ਖਾਲਸਾ ਪੰਥ। ਗੁਰੂ ਸਾਹਿਬ ਕਹਿੰਦੇ ਮਹਾਰਾਜ ਕਹਿੰਦੇ ਇਹੋ ਜਿਹੇ ਨਿਹੰਗ ਸਿੰਘ ਇਹੋ ਜਿਹੇ ਨਿਸ਼ਾਨ ਪੈਦਾ ਕਰੂੰਗੇ ਵੀ ਚਲੋ ਮੇਰੇ ਦੋਨਾਂ ਹੱਥਾਂ ਨਾਲ ਖਾਲਸਾ ਗੱਤਕਾ ਖੇਡੇ, ਇਹ ਹੱਥ ਨਾਲ ਵੀ ਗੱਤਕਾ ਖੇਡੇ, ਇਹ ਹੱਥ ਨਾਲ ਵੀ ਗੱਤਕਾ ਖੇਡੇ। ਮਹਾਰਾਜ ਕਹਿੰਦੇ ਵਾਰ ਜਿੱਦਾਂ ਮਰਜ਼ੀ ਵਾਰ ਕਰੇ। ਮਹਾਰਾਜ ਕਹਿੰਦੇ ਇਹਨੂੰ ਅੱਜ ਦੇ ਆਪਾਂ ਨੇ ਖਾਲਸੇ ਨੂੰ ਆਜ਼ਾਦ ਕਰਤਾ ਹੈ ਨਾ ਜੀ, ਵੀ ਨਿਸ਼ਾਨ ਸਾਹਿਬ ਬੂੰਗੇ ਦੇ ਵਿੱਚ ਨਿਸ਼ਾਨ ਚਲਾਉਣਗੇ, ਖਾਲਸਾ ਪੰਥ ਆ ਜਿਹੜਾ ਮੇਰਾ ਨਿਸ਼ਾਨ ਹੋਣਗੇ, ਮਹਾਂਕਾਲ ਸਿੰਘ ਸਜਣਗੇ। ਬਾਬਾ ਫਤਿਹ ਸਿੰਘ ਜੀ ਨੇ ਦਾਤ ਬਖਸ਼ੀ ਆ, ਨਿਹੰਗ ਸਿੰਘ ਭਚੰਗੀ ਸਾਰੇ ਬਾਬਾ ਫਤਿਹ ਸਿੰਘ ਜੀ ਦੀ ਜਿਹੜੀ ਇਹ ਸਾਰੀ ਹੀ ਕੌਮ ਆ, ਬਾਬਾ ਫਤਿਹ ਸਿੰਘ ਜੀ ਦਾ ਸਿੱਖ ਪੰਥ ਸਾਰਾ ਹੀ ਜਿਹੜੇ ਦਮਾਲੇ ਬਖਸ਼ੇ ਨੇ ਬਾਬਾ ਫਤਿਹ ਸਿੰਘ ਨੇ ਬਖਸ਼ੇ ਨੇ। ਔਰੰਗਜ਼ੇਬ ਨੇ ਮਹਾਰਾਜ ਨੂੰ ਬਹੁਤ ਹੀ ਮਹਾਰਾਜ ਦੇ ਰਸਤੇ ਦੇ ਵਿੱਚ ਵਿਘਨ, ਮਹਾਰਾਜ ਨੂੰ ਕਹਿੰਦਾ ਔਰੰਗਜ਼ੇਬ ਕਹਿੰਦਾ ਵੀ ਜਿਹੜਾ ਖਾਲਸਾ ਪੰਥ ਆ ਵੀ ਇਹ ਘੋੜੇ ਚੜ੍ਹਦੇ ਨੇ, ਵੀ ਮੈਂ ਰਾਜਾ ਹੈ ਇੱਕ ਸ੍ਰਿਸ਼ਟੀ ਦੇ ਵਿੱਚ, ਮਹਾਰਾਜ ਇੱਕ ਰਾਜਾ ਹੋਏ ਨੇ, ਇੱਕ ਮਤਲਬ ਕਿ ਗੁਰੂ ਸਾਹਿਬ ਇੱਕ ਪਾਤਸ਼ਾਹ ਹੋਏ ਨੇ ਵੀ ਜਿਹੜੇ ਅੱਜ ਤੱਕ ਮਤਲਬ ਕਿ ਪਾਤਸ਼ਾਹੀ ਤੋਂ ਨਹੀਂ ਉੱਤਰੇ ਹੈਗੇ। ਆ ਮੋਦੀ ਵਰਗੇ, ਆ ਭਗਵੰਤ ਮਾਨ ਵਰਗੇ 100 ਵਾਰ ਬਹਿ ਗਏ 100 ਵਾਰ ਉੱਤਰ ਗਏ, ਸਾਡਾ ਪਾਤਸ਼ਾਹ ਗੱਦੀ ਤੋਂ ਉੱਤਰਿਆ ਕਦੇ? ਉਹ ਤਾਂ ਹਰ ਟਾਈਮ ਹਾਜ਼ਰ ਨਾਜ਼ਰ ਵਿਰਾਜਮਾਨ ਨੇ ਗੱਦੀ ਤੇ, ਹਰ ਟਾਈਮ ਵਿਰਾਜ ਰਹਿੰਦੇ ਨੇ। ਮਹਾਰਾਜ ਦੇਖੋ ਕਿਵੇਂ ਅੱਜ ਵੀ ਨਿਸ਼ਾਨ ਨਗਾਰੇ, ਮਹਾਰਾਜ ਦੇ ਦੇਖੋ ਦਰਬਾਰ ਦੇ ਵਿੱਚ ਕਿਵੇਂ ਸੋਭਾ ਪਾਉਂਦੇ ਨੇ ਨਾ ਜੀ। ਉਦੋਂ ਭੀਮ ਚੰਦ ਨੇ ਵੀ ਬੜੀ ਕੋਸ਼ਿਸ਼ ਕੀਤੀ ਹੈ ਨਾ ਮਹਾਰਾਜ ਦੇ ਦਰਬਾਰ ਦੇ ਵਿੱਚ ਆਉਣਾ, ਉਹਨੇ 5 ਕਲਾ ਸ਼ਾਸਤਰ ਦੇਖਣੇ, ਜਦੋਂ ਉਹਨੇ ਦੇਖਣਾ ਕਰਾਮਾਤੀ ਸ਼ਾਸਤਰ ਦੇਖਣੇ, ਹਾਥੀ ਘੋੜੇ ਨਗਾਰੇ, ਉਹਦਾ ਮਨ ਬੇਈਮਾਨ ਹੁੰਦਾ ਸੀਗਾ। ਮਹਾਰਾਜ ਕਹਿੰਦੇ ਵੀ ਉਹ ਔਰੰਗਜ਼ੇਬ ਗੁਰੂ ਸਾਹਿਬ ਨੂੰ ਕਹਿੰਦਾ ਵੀ ਕਿਸੇ ਨੇ ਪੱਗ ਨਹੀਂ ਬੰਨਣੀ ਹੈਗੀ, ਅੱਜ ਅਸੀਂ ਆਪੇ ਹੈ ਨਾ ਉਹ ਕਹਿੰਦੇ। ਮਹਾਰਾਜ ਕਹਿੰਦੇ ਸਾਵਤ ਸੂਰਤ ਰੱਬ ਬਣਾਈ, ਬੇਈਮਾਨ ਨੇ ਭੰਨ ਗਵਾਈ, ਸਾਵਤ ਸੂਰਤ ਰੱਬ ਦੀ ਭੰਨੇ ਬੇਈਮਾਨ ਹੈ ਨਾ ਜੀ। ਗੁਰੂ ਦੇਖੋ ਮਹਾਰਾਜ ਨੇ ਸਾਨੂੰ ਮੁਕਟ ਬਖਸ਼ੇ ਨੇ, ਮਹਾਰਾਜ ਨੇ ਕਿੰਨੇ ਸੰਘਰਸ਼ ਕੀਤੇ ਆ ਸਾਨੂੰ ਇਹ ਮੁਕਟ ਦੇਣ ਲਈ, ਅਸੀਂ ਆਪ ਹੀ ਮਨਾਉਂਦੇ ਫਿਰਦੇ ਹਾਂ, ਅੱਜ ਆਪਾਂ ਆਪ ਹੀ ਬੀਬੀਆਂ ਕੰਨਾਂ ਦੇ ਵਿੱਚ ਛੇਦ ਕਰਦੇ ਨੇ। ਮਹਾਰਾਜ ਕਹਿੰਦੇ ਵੀ ਜਦੋਂ ਆਪਾਂ ਕਿਸੇ ਦੇ ਕਿਰਾਏ ਦੇ ਰੈਂਟ ਦੇ ਘਰ ਤੇ ਜਾਂਦੇ ਹਾਂ ਤਾਂ ਆਪਾਂ ਕਿਰਾਏ ਤੋਂ ਕਿਸੇ ਦਾ ਘਰ ਲੈਂਦੇ ਹਾਂ ਤਾਂ ਆਪਾਂ ਉਹਨੂੰ ਸਹੀ ਸਲਾਮਤ ਵਾਪਸ ਕਰਦੇ ਹਾਂ, ਆਪਾਂ ਉਹਦੇ 'ਚ ਕੋਈ ਛੇੜਖਾਨੀ ਨਹੀਂ ਕਰ ਸਕਦੇ। ਇਹ ਆਪਣਾ ਸਰੀਰ ਆ, ਇਹ 5 ਭੌਤਿਕ ਸਰੀਰ ਆ, ਇਹ ਮਹਾਰਾਜ ਦੀ ਦੇਣ ਗੁਰੂ ਸਾਹਿਬ ਦੀ, ਪਰ ਆਪਾਂ ਇਹਨੂੰ ਕਦੇ ਉਹ ਨਹੀਂ ਕਰ ਸਕਦੇ ਹੈਗੇ, ਆਪਾਂ ਇਹਦੇ 'ਚ ਨੱਕ ਕੰਨ ਕੁਛ ਹੋਰ ਛੇਦ ਨਹੀਂ ਕਰ ਸਕਦੇ। ਮਹਾਰਾਜ ਕਹਿੰਦੇ ਵੀ ਸਾਵਤ ਸੂਰਤ ਰੱਬ ਬਣਾਈ, ਬੇਈਮਾਨ ਨੇ ਭੰਨ ਗਵਾਈ, ਸਾਵਤ ਸੂਰਤ ਰੱਬ ਦੀ ਭੰਨੇ ਬੇਈਮਾਨ। ਇਹ ਆਪਾਂ ਬੇਈਮਾਨ ਬਣ ਜਾਂਦੇ ਹਾਂ ਜਦੋਂ ਆਪਾਂ ਛੇੜਖਾਨੀ ਕਰਦੇ ਹਾਂ ਸਰੀਰ ਨਾਲ, ਆਪਾਂ ਛੇੜਖਾਨੀ ਨਹੀਂ ਕਰ ਸਕਦੇ ਗੁਰੂ ਮਹਾਰਾਜ ਦੇ ਸਰੀਰ ਨਾਲ। ਦੇਖੋ ਔਰੰਗਜ਼ੇਬ ਮਹਾਰਾਜ ਨੂੰ ਕਹਿੰਦਾ ਖਾਲਸਾ ਘੋੜਾ ਨਹੀਂ, ਘੋੜਾ ਕੋਈ ਘੋੜਾ ਨਹੀਂ ਚੜ੍ਹ ਸਕਦਾ ਮੇਰੇ ਰਾਜ ਦੇ ਵਿੱਚ, ਮੈਂ ਘੋੜਾ ਚੜੂੰਗਾ ਤੇ ਮੈਂ ਹੀ ਮੁਕਤ। ਮਹਾਰਾਜ ਕਹਿੰਦੇ ਵੀ ਮੈਂ ਘੋੜੇ ਵੀ ਚੜੂੰਗਾ। ਮਸੰਤ ਮਹਾਰਾਜ ਨੂੰ ਕਹਿੰਦੇ ਵੀ ਆਪਾਂ ਬਾਣੀ, ਮਸੰਦ ਕਹਿੰਦੇ ਮਹਾਰਾਜ ਨੂੰ, ਕਹਿੰਦੇ ਮਹਾਰਾਜ ਆਪਾਂ ਵੀ ਨਗਾਰੇ ਦੀ ਚੋਟ ਤੇ ਜ਼ਰੂਰ ਬਾਣੀ ਪੜ੍ਹਨੀ, ਆਪਾਂ ਭੋਰੇ 'ਚ ਪੜ੍ਹ। ਮਹਾਰਾਜ ਕਹਿੰਦੇ ਡੰਕੇ ਦੀ ਚੋਟ ਤੇ ਖਾਲਸਾ ਪੈਦਾ ਕਰੂੰਗਾ ਮੈਂ, ਡੰਕੇ ਦੀ ਚੋਟ ਤੇ। ਮਹਾਰਾਜ ਕਹਿੰਦੇ ਹੈ ਮਹਾਰਾਜ ਗੁਰੂ ਸਾਹਿਬ ਨੇ ਖਾਲਸਾ ਚੜ੍ਹ, ਮਹਾਰਾਜ ਕਹਿੰਦੇ ਖਾਲਸਾ ਸੋ ਜੋ ਚੜ੍ਹੇ ਤੁਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ, ਤੁਰੰਗ ਕਹਿੰਦੇ ਘੋੜੇ ਨੂੰ, ਖਾਲਸਾ ਸੋ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ ਜੋ ਦੁਸ਼ਟ ਕੋ ਮਾਰੇ। ਮਹਾਰਾਜ ਕਹਿੰਦੇ ਮੇਰਾ ਖਾਲਸਾ ਉਹ ਆ ਜਿਹੜਾ ਤੁਰੰਗ ਚੜੂਗਾ, ਘੋੜੇ ਚੜੂਗਾ, ਮਹਾਰਾਜ ਕਹਿੰਦੇ ਜੰਗ ਕਰੂਗਾ। ਐਵੇਂ ਦੁਨਿਆਵੀ ਲੋਕਾਂ ਨਾਲ ਨਹੀਂ ਲੜਦੇ ਫਿਰਨਾ ਖਾਲਸੇ ਨੇ। ਮਹਾਰਾਜ ਕਹਿੰਦੇ ਪੰਜਾਂ ਨਾਲ ਲੜਨਾ ਪਹਿਲਾਂ, ਠੀਕ ਆ। ਮਹਾਰਾਜ ਕਹਿੰਦੇ ਆਪਣੇ ਮਨ ਨੂੰ ਕੁੱਟਣਾ, ਆਪਣੇ ਮਨ ਨੂੰ ਸਾਧਨਾ ਕਰਨੀ ਆ। ਮਹਾਰਾਜ ਕਹਿੰਦੇ ਰਾਜੇ ਜੋਗੀਆਂ ਕੋਲ ਜਾਣ ਦੀ ਲੋੜ ਨਹੀਂ ਹੈਗੀ। ਮਹਾਰਾਜ ਕਹਿੰਦੇ ਮੇਰਾ ਖਾਲਸਾ ਰਾਜਾ ਵੀ ਆ, ਜੋਗੀ ਵੀ ਆ, ਜਤੀ ਵੀ ਆ, ਸੰਤ ਵੀ ਆ ਇਹ। ਮਹਾਰਾਜ ਦਾ ਇਹ ਤੇ ਸਾਰੇ ਜਿਹੜੇ ਫਿਰਦੇ ਆ ਨਾ ਦਲ ਪੰਥ ਫਿਰਦਾ ਜੀ, ਇਹਦੇ ਵਿੱਚ ਰਾਜੇ ਜੋਗੀ ਸੰਤ ਸਾਰੇ ਕੁਛ ਮਹਾਰਾਜ ਪਰਮੇਸ਼ਰ ਨੇ ਜਤੀ ਸਤੀ। ਮਹਾਰਾਜ ਕਹਿੰਦੇ ਤੁਹਾਨੂੰ ਜਤੀਆਂ ਕੋਲ ਜਾਣ ਦੀ ਲੋੜ ਨਹੀਂ ਹੈਗੀ, ਆਪ ਜਸ ਸਤ ਰੱਖੋ, ਏਕਾ ਨਾਰੀ ਜਤੀ ਹੋਏ। ਮਹਾਰਾਜ ਕਹਿੰਦੇ ਇੱਕ ਤੇ ਡਿਪੈਂਡ ਰਹੋ, ਠੀਕ ਹੈ ਜੀ। ਸਾਰਾ ਕੁਛ ਮਹਾਰਾਜ ਨੇ ਦਲ ਪੰਥ ਦੇ ਵਿੱਚ ਹੀ ਸਾਨੂੰ ਬਹੁਤ ਵੱਡੀਆਂ ਦਾਤਾਂ ਸਾਨੂੰ ਮਹਾਰਾਜ ਨੇ ਰਾਜੇ ਬਣਾਤਾ, ਇਹ ਮੁਕਟ ਪਾਇਆ ਸੀ ਸਿਰ ਦੇ ਉੱਪਰ, ਇਹ ਮੁਕਟ ਮਹਾਰਾਜ ਨੇ ਬਖਸ਼ਿਆ ਖਾਲਸੇ ਪੰਥ ਤੋਂ। ਮਹਾਰਾਜ ਨੇ ਕੁਛ ਲੁਕੋਇਆ ਹੀ ਨਹੀਂ ਹੈਗਾ, ਮਹਾਰਾਜ ਨੇ ਸ਼ਸਤਰ ਬਖਸ਼ੇ। ਅੱਜ ਦੀਆਂ ਸਿੰਘਣੀਆਂ, ਅੱਜ ਬੀਬੀਆਂ ਕਹਿੰਦੀਆਂ ਨੇ, ਮੈਂ ਇਹ ਗੱਲ ਜ਼ਰੂਰ ਕਹੂੰਗੀ, ਮੈਂ ਕਹਿਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਰਾਹੀਂ, ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ। ਅੱਜ ਕੱਲ੍ਹ ਕਹਿੰਦੇ ਨੇ ਵੀ ਸਾਡੀਆਂ ਬੀਬੀਆਂ ਨਾਲ ਇਹ ਕੰਮ ਹੋ ਗਿਆ, ਸਾਡੀਆਂ ਧੀਆਂ ਭੈਣਾਂ ਛੇੜਤੀਆਂ। ਦੇਖੋ ਜੀ, ਜੇ ਤੁਸੀਂ ਨੇ ਹਨਾ ਛੋਟੇ ਛੋਟੇ ਟੌਪ ਪਾਉਣੇ ਆ, ਇਹੋ ਜਿਹੇ ਕੱਪੜੇ, ਆਪਾਂ ਚਲੋ ਕਹਿ ਦਿੰਦੇ ਹਾਂ ਕੱਪੜਿਆਂ ਦਾ ਵਿਸ਼ਾ ਨਹੀਂ ਹੈਗਾ ਕੋਈ ਵੀ, ਚਲੋ ਜੋ ਵੀ ਹੈ। ਮਹਾਰਾਜ ਕਹਿੰਦੇ ਵੀ ਜਦ ਪਹਿਦੇ ਤਨ ਪੀੜੀਏ ਬਾਬਾ ਹੋਰ ਪਹਿਨਣ ਖੁਸ਼ੀ ਕੁਵਾਰ, ਜਿੱਤ ਪਹਿਦੇ ਤਨ ਪੀੜੀਏ ਮਨ ਮੈਂ ਚਲੇ ਬੇਕਾਰ, ਪਹਿਨਣ ਦਾ ਵਿਸ਼ਾ ਨਹੀਂ ਹੈ।
जो आप पाने कुछ अपने मन के विकार चलना यह ना पहनो आप कहने भी साडिया धीया भैन की यह होगी देखो आप कैंडल मार्च करते फिरते हैं फिर बाद च आप बाद च मंगते हैं भी हाँ जी सानू वह दो इंसाफ कितों मिलना यह देखो इंसाफ 24 घंटे गात्रे दे विच पा के दो जा साडे बापू की असी गल नहीं मननी धक्के खाने असी ने ठीक है जो आप अपने गुरु साहब की आप गल मनूंगे अपने पिता की तो हाजर नाजर ने महाराज अपने गात्रे दे विच इंसाफ पा के सारिया बीबिया तोरो आप बीबिया नूं यही कहने जी वाहेगुरु जी का खालसा वाहेगुरु जी की फतेह। देखो साध संगत जी घोड़ दौड़ शुरू हो रही है चरण गंगा स्टेडियम विच संगत दर्शनां लई खड़ी है जो घोड़िया दियां काठियां ते सिंह सवार हन नेजियां बरशियां दे नाल ਇਹ ਹੁਣ ਘੋੜ ਦੌੜ ਕਰਨਗੇ ਤਾਂ ਦੇਖੋ ਕਿੰਨੇ ਸੋਹਣੇ ਸੋਹਣੇ ਘੋੜੇ ਨੇ ਤੇ ਕਿੰਨੇ ਸੋਹਣੇ ਸੋਹਣੇ ਸਿੰਘ ਨੇ ਤਿਆਰ ਬਰ ਤਿਆਰ ਕੋਈ ਦੇਸੋਂ ਆ ਤੇ ਕੋਈ ਪਰਦੇਸੋਂ ਆ ਤੇ ਸਾਰੇ ਦੇ ਸਾਰੇ ਸਿੰਘ ਇੱਥੇ ਤਿਆਰ ਬਰ ਤਿਆਰ ਹੋ ਕੇ ਸਾਧ ਸੰਗਤ ਜੀ ਤੁਸੀਂ ਦੇਖ ਸਕਦੇ ਹੋ ਘੋੜਿਆਂ ਦਾ ਜੋ ਇੱਥੇ ਘੋੜ ਦੌੜ ਸ਼ੁਰੂ ਹੋ ਰਹੀ ਹੈ ਚਿੱਟੇ ਘੋੜੇ ਕਾਲੇ ਘੋੜੇ ਉੱਚੇ ਲੰਬੇ ਘੋੜੇ ਤਾਂ ਦੇਖੋ ਇਹਨਾਂ ਦੇ ਕਾਠੀਆਂ ਤੇ ਸਿੰਘ ਸਵਾਰ ਨੇ ਸਿੰਘ ਤਿਆਰ ਬਰ ਤਿਆਰ ਨੇ ਤੇ ਸਿੰਘ ਤਿਆਰ ਬਰ ਤਿਆਰ ਹੱਥਾਂ 'ਚ ਨੇਜੇ ਬਰਸ਼ੇ ਪਕੜੇ ਹੋਏ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸਮੇਂ ਦੀ ਜੋ ਮਰਿਆਦਾ ਕਿਲ੍ਹਾ ਪੱਟਣ ਦੀ ਮਰਿਆਦਾ ਹੈ ਉਹ ਕਿਲ੍ਹਾ ਪੱਟਣਗੇ ਅੱਜ ਨਿਹੰਗ ਸਿੰਘ ਘੋੜਿਆਂ ਤੇ ਜੋ ਸਵਾਰ ਨੇ ਕੋਈ 2 ਘੋੜਿਆਂ ਤੇ ਕੋਈ 3 ਘੋੜਿਆਂ ਤੇ ਕੋਈ 4 ਘੋੜਿਆਂ ਤੇ ਇਦਾਂ ਘੋੜ ਦੌੜ ਆਰੰਭ ਹੋ ਗਈ ਹੈ ਚਰਨ ਗੰਗਾ ਸਟੇਡੀਅਮ ਦੇ ਵਿੱਚ ਤੇ ਜੋ ਕਿ ਖਾਲਸੇ ਦੀ ਰਹਿਤ ਮਰਿਆਦਾ ਹੈ ਸ਼ੁਰੂ ਤੋਂ ਹੀ ਹੈ ਤੇ ਇਹ ਪੰਥ ਦੇ ਨਾਲ ਨਾਲ ਚੱਲਦੀ ਆ ਰਹੀ ਹੈ ਜਿੰਨਾ ਜਿੰਨਾ ਇਹ ਪੰਥ 'ਚ ਵਾਧਾ ਹੋ ਰਿਹਾ ਹੈ ਉਨਾ ਹੀ ਸਮਾਂ ਇਸ ਚੀਜ਼ ਨੂੰ ਹੋਰ ਮਤਲਬ ਇਹ ਚੜ੍ਹਦੀ ਕਲਾ ਵਿੱਚ ਜਾ ਰਹੀ ਹੈ ਕਿ ਸਿੰਘ ਤਿਆਰ ਬਰ ਤਿਆਰ ਹੋ ਕੇ ਹਰ ਸਾਲ ਇੱਥੇ ਆਉਂਦੇ ਹਨ ਤੇ ਘੋੜੇ ਤਿਆਰ ਬਰ ਤਿਆਰ ਰਹਿੰਦੇ ਹਨ ਤੇ ਘੋੜਿਆਂ ਦੇ ਨਾਲ ਸਿੰਘ ਵੀ ਤਿਆਰ ਬਰ ਤਿਆਰ ਰਹਿੰਦੇ ਹਨ ਤੇ ਘੋੜਿਆਂ ਦੀ ਸੇਵਾ ਕਰਦੇ ਹਨ ਤੇ ਘੋੜੇ ਇਸ ਵੇਲੇ ਸਟੇਡੀਅਮ ਵਿੱਚ ਪਹੁੰਚ ਚੁੱਕੇ ਹਨ ਤੇ ਇੱਥੇ ਹੋਲੇ ਮਹੱਲੇ ਦੀ ਕਹਿ ਲਓ ਕਿ ਅੱਜ ਅਖੀਰਲਾ ਦਿਨ ਹੈ ਅਖੀਰਲਾ ਪੜਾਅ ਹੈ ਹੋਲੇ ਮਹੱਲੇ ਦਾ ਤੇ ਇਹ ਨਗਾੜਿਆਂ ਦੀ ਚੋਟ ਤੇ ਜੋ ਹੋਲਾ ਮਹੱਲਾ ਸ਼ੁਰੂ ਹੁੰਦਾ ਹੈ ਆਰੰਭ ਹੁੰਦਾ ਹੈ ਤੇ ਅੱਜ ਉਸ ਹੋਲੇ ਮਹੱਲੇ ਦੀ ਸਮਾਪਤੀ ਹੈ ਘੋੜ ਦੌੜ ਤੋਂ ਬਾਅਦ ਇੱਥੇ ਖਾਲਸੇ ਦੇ ਜੋ ਹੋਲੇ ਮਹੱਲੇ ਦੀ ਇੱਥੇ ਸਮਾਪਤੀ ਹੋ ਜਾਣੀ ਹੈ ਅੱਜ ਤੇ ਇਸ ਤੋਂ ਬਾਅਦ ਇੱਥੋਂ ਸੰਗਤ ਨੇ ਚਾਲੇ ਪਾ ਦੇਣੇ ਹਨ ਆਪਣੇ ਘਰਾਂ ਨੂੰ ਇੱਥੇ ਜੋ ਯਾਤਰਾ ਕਰਨ ਆਏ ਹਨ ਜੋ ਇੱਥੇ ਖੁਸ਼ੀਆਂ ਲੈਣ ਆਏ ਹਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਤੇ ਉਹ ਸੰਗਤ ਇਸ ਵੇਲੇ ਸਾਰੀ ਦੀ ਸਾਰੀ ਸੰਗਤ ਦੇਸਾਂ ਪ੍ਰਦੇਸਾਂ ਤੋਂ ਵੀ ਸਿੰਘ ਦੇਖੋ ਆਏ ਹਨ ਤੇ ਘੋੜੇ ਦੌੜਾਉਣ ਆਏ ਹਨ ਤੇ ਨੇਜਾਬਾਜ਼ੀ ਕਰਨ ਆਏ ਹਨ ਜੋ 5ਵੇਂ ਪਾਤਸ਼ਾਹ ਜੀ ਦੀ ਜੋ ਮਰਿਆਦਾ ਹੈ ਜੋ ਕਿਲ੍ਹਾ ਪੱਟਣ ਦੀ ਤੇ ਉਹ ਮਰਿਆਦਾ ਦੇਖੋ ਹਲੇ ਤੱਕ ਅੱਜ ਤੱਕ ਇਸ ਸਮੇਂ ਤੱਕ ਜੋ ਵਰਤਮਾਨ ਸਮਾਂ ਹੈ ਅੱਜ ਤੱਕ ਇਹ ਚੱਲੀ ਆ ਰਹੀ ਹੈ ਤੇ ਸਿੰਘ ਬੜੇ ਹੀ ਉਤਸ਼ਾਹ ਨਾਲ ਬੜੇ ਜੋਸ਼ ਨਾਲ ਇਹਦਾ ਅਭਿਆਸ ਕਰਦੇ ਹਨ ਤੇ ਜੋ ਜਿੱਤਦਾ ਹੈ ਉਹਨੂੰ ਇੱਥੋਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ ਦੋ ਦੋ ਘੋੜੇ ਇਕੱਠੇ ਦੌੜਾਉਂਦੇ ਹਨ ਤਿੰਨ ਤਿੰਨ ਚਾਰ ਚਾਰ ਘੋੜੇ ਇਕੱਠੇ ਦੌੜਾਉਂਦੇ ਹਨ ਸਿੰਘ ਤੇ ਸਿੰਘ ਇਹ ਦੱਸਦੇ ਹਨ ਕਿ ਜਦੋਂ ਯੁੱਧ ਦੇ ਮੈਦਾਨ ਵਿੱਚ ਸਿੰਘ ਫੱਟੜ ਹੋ ਜਾਂਦੇ ਸਨ ਤੇ ਉਹਨਾਂ ਸਿੰਘਾਂ ਦੇ ਘੋੜਿਆਂ ਨੂੰ ਵੀ ਦੇਖੋ ਸ਼ਹੀਦਾਂ ਦਾ ਦਰਜਾ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਆਪਣੇ ਨਾਲ ਦੋ ਦੋ ਤਿੰਨ ਤਿੰਨ ਘੋੜਿਆਂ ਤੇ ਉੱਥੇ ਯੁੱਧ ਕਰਦੇ ਸਨ ਉਹ ਤੇ ਇਹ ਯੁੱਧ ਦਾ ਹੀ ਨਜ਼ਾਰਾ ਹੈ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਖਾਲਸੇ ਨੂੰ ਬਖਸ਼ਿਆ ਹੈ ਕਿ ਖਾਲਸੇ ਨੇ ਇਹ ਨਜ਼ਾਰਾ ਦੁਨੀਆ ਨੂੰ ਇਹ ਸੰਸਾਰ ਨੂੰ ਦਿਖਾਉਣਾ ਹੀ ਦਿਖਾਉਣਾ ਹੈ ਤੇ ਹਰ ਸਾਲ ਹੋਲੇ ਮਹੱਲੇ ਦੇ ਰੂਪ ਵਿੱਚ ਇਹ ਨਜ਼ਾਰਾ ਸੰਗਤਾਂ ਦੇਖਦੀਆਂ ਹਨ ਜੋ ਖਾਲਸੇ ਦੀ ਯੁੱਧ ਨੀਤੀ ਹੈ ਜਿਵੇਂ ਖਾਲਸਾ ਨਗਾਰਿਆਂ ਤੇ ਚੋਟਾਂ ਪਾ ਕੇ ਵੰਗਾਰ ਕੇ ਦੁਸ਼ਮਣਾਂ ਨੂੰ ਲਲਕਾਰ ਕੇ ਨੀਲੇ ਨਿਸ਼ਾਨਾਂ ਦੀ ਓਟ ਲੈ ਕੇ ਤੇ ਇਸ ਨੀਲੇ ਅੰਬਰ ਥੱਲੇ ਜਦੋਂ ਖਾਲਸਾ ਹੀ ਯੁੱਧ ਰਚਦਾ ਹੈ ਗੱਤਕੇ ਖੇਡੇ ਜਾਂਦੇ ਹਨ ਤੇ ਸੰਗਤਾਂ ਦਾ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਆ ਜਾਂਦਾ ਹੈ ਇੱਥੇ ਸਾਰੇ ਦਲ ਪੰਥ ਪਹੁੰਚ ਚੁੱਕੇ ਹਨ ਮਿਸਲ ਸ਼ਹੀਦਾਂ ਤਰਨਾ ਦਲ ਦਲ ਪੰਥ ਬਾਬਾ ਬੁੱਢਾ ਦਲ ਅਤੇ ਦਲ ਪੰਥ ਬਾਬਾ ਬਿਧੀ ਚੰਦ ਜੀ ਅਤੇ ਮੜੀਆਂ ਵਾਲੇ ਮਹਾਂਪੁਰਖ ਅਤੇ ਸਾਰੇ ਹੀ ਦਲ ਪੰਥ ਇੱਥੇ ਪਹੁੰਚ ਚੁੱਕੇ ਹਨ ਅਤੇ ਸਾਰੇ ਦਲਾਂ ਪੰਥਾਂ ਦੇ ਜਥੇਦਾਰ ਘੋੜਿਆਂ ਅਤੇ ਹਾਥੀਆਂ ਅਤੇ ਨਗਾੜਿਆਂ 'ਤੇ ਅਤੇ ਸੰਗਤ ਦਾ ਉਤਸ਼ਾਹ ਸੰਗਤ ਵਿੱਚ ਜੋਸ਼ ਖਾਲਸਾ ਹੀ ਬਾਣੇ ਵਿੱਚ ਸਜਿਆ ਹੋਇਆ ਖਾਲਸਾ ਹੈ ਜੋ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਭਚੰਗੀ ਤਿਆਰ ਬਰ ਤਿਆਰ ਮਤਲਬ ਪਿਆਰੇ ਪਿਆਰੇ ਬੱਚੇ ਜੋ ਨੇ ਉਹ ਦਸਤਾਰਾਂ ਦੁਮਾਲੇ ਸਜਾ ਕੇ ਆਪਣੇ ਮਾਤਾ ਪਿਤਾ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਆਏ ਹਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਉਹਨਾਂ ਦੇ ਜੋ ਉਹਨਾਂ ਨੇ ਖਾਲਸੇ ਨੂੰ ਜੋ ਬਖਸ਼ਿਸ਼ ਕੀਤੀ ਹੈ ਕਿ ਤਿਆਰ ਬਰ ਤਿਆਰ ਰਹਿਣਾ ਹੈ ਘੋੜ ਸਵਾਰੀ ਸਿੱਖਣੀ ਹੈ ਅਤੇ ਜੰਗ ਯੁੱਧ ਦਾ ਅਭਿਆਸ ਕਰਨਾ ਹੈ ਗੱਤਕਾ ਖੇਡਣਾ ਹੈ ਅਤੇ ਇਹ ਸਾਰੀਆਂ ਕਲਾ ਵਿੱਚ ਸੰਪੂਰਨ ਖਾਲਸਾ ਅੱਜ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਹੈ ਅਨੰਦਪੁਰ ਦੀ ਧਰਤੀ 'ਤੇ ਚਰਨ ਗੰਗਾ ਸਟੇਡੀਅਮ ਵਿੱਚ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਜੋ ਘੋੜੇ ਦੌੜ ਰਹੇ ਹਨ Thank you.
ਤੁਸੀਂ ਦੇਖ ਸਕਦੇ ਹੋ ਕਿ ਘੋੜਿਆਂ ਦੀ ਦੌੜ ਨੇਜਿਆਂ ਤੇ ਇਸ ਵੇਲੇ ਸੰਗਤ ਦੇਖੋ ਨੇਜਿਆਂ ਦੇ ਨਾਲ ਘੋੜ ਦੌੜ ਕੇ ਖੇਲ ਰਹੀ ਹੈ। ਜੋ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਆਰੰਭ ਹੋਇਆ ਨਗਾੜਿਆਂ ਦੇ ਨਾਲ, ਹੁਣ ਉਹ ਸਮਾਪਤ ਹੋ ਰਿਹਾ ਹੈ ਤੇ ਘੋੜ ਦੌੜ ਸਮਾਪਤ ਹੋ ਗਈ ਹੈ। ਮੈਂ ਹਰਪ੍ਰੀਤ ਕੌਰ, ਕੈਮਰਾਮੈਨ ਬੌਬੀ ਦੇ ਨਾਲ, ਟੀਵੀ ਪੰਜਾਬ।